ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਤੇ। ਅੱਜ ਆਪਾਂ ਤੁਹਾਨੂੰ ਸਕੋਰਲ ਨੋਟ ਸਟਿਚ ਬਣਾਉਣੀ ਸਿਖਾਵਾਂਗੇ। ਜੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਇਸ ਚੈਨਲ ਉੱਪਰ ਆਪਾਂ ਹੈਂਡ ਐਮਬਰਾਇਡਰੀ ਦੇ ਰਿਲੇਟਡ ਸਾਰੀ ਸਟਿਚਸ ਪਾਈਆਂ ਹੋਈਆਂ, ਫਲੈਟ ਟੰਗ ਕੇ, ਲੂਪ ਟੰਗ ਕੇ। ਹੁਣ ਆਪਾਂ ਨੋਟ ਸਟਿਚਸ ਵੀਡੀਓ ਪਾ ਰਹੇ ਹਾਂ ਅਤੇ ਤੁਸੀਂ ਆਪਣੇ ਚੈਨਲ 'ਤੇ ਸਾਰੀ ਸਟਿਚਸ ਸਿੱਖ ਸਕਦੇ ਹੋ। ਅੱਗੇ ਵੀ ਆਪਾਂ ਹੋਰ ਬਹੁਤ ਸਾਰੇ ਸਟਿਚਸ ਲੈ ਕੇ ਆਵਾਂਗੇ। ਹੁਣ ਆਪਾਂ ਸਕੋਰਲ ਨੋਟ ਸਟਿਚ ਬਾਰੇ ਦੱਸਦੇ ਹਾਂ। ਉਸ ਵਾਸਤੇ ਆਪਾਂ ਨੇ ਛੋਟਾ ਜਿਹਾ ਟਾਂਕਾ ਲੈ ਲੈਣਾ ਅਤੇ ਜਿੱਧਰੋਂ ਆਪਾਂ ਸੂਈ 'ਚ ਧਾਗਾ ਪਾਇਆ ਉੱਧਰੋਂ ਦੀ ਹੇਠਾਂ ਲਿਆ ਕੇ ਸੂਈ ਦੇ ਅੱਗੋਂ ਦੀ ਕੱਢ ਲੈਣਾ ਅਤੇ ਫਿਰ ਇਸ ਨੂੰ ਬਾਹਰ ਖਿੱਚ ਲੈਣਾ। ਇਸੇ ਤਰ੍ਹਾਂ ਹੀ ਫਿਰ ਰਿਪੀਟ ਕਰਨਾ। ਛੋਟਾ ਜਿਹਾ ਟਾਂਕਾ ਲੈ ਕੇ ਸੂਈ ਦੇ ਬੈਕ ਸਾਈਡ ਦੀ ਧਾਗਾ ਥੱਲੋਂ ਕੱਢ ਕੇ ਫਿਰ ਅੱਗੋਂ ਫਿਰ ਸੂਈ ਦੇ ਥੱਲੋਂ ਦੀ ਕੱਢਣਾ। ਇਸ ਤਰੀਕੇ ਨਾਲ ਸਕੋਰਲ ਨੋਟ ਸਟਿਚ ਤਿਆਰ ਹੋ ਜਾਂਦੀ ਆ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।